वेलकम बैक आवर यूट्यूब चैनल एंड अदर वीडियो, प्लीज़ वॉच एंड सब्सक्राइब माई यूट्यूब चैनल। तो जी हम आज ये करने वाले हैं, ड्राइविंग स्टार्ट करने वाले हैं, 3D ड्राइविंग क्लास। सबसे पहले तो हमने गाड़ी बेल्ट और गाड़ी स्टार्ट की, हैंड ब्रेक की, और ये हमने यकीन मानिए बहुत मुश्किल है ड्राइव। ये तो मैं कहता हूँ बंदा पास नहीं कर सकता, मैं बहुत मुश्किल से ये, अगर आपकी ये टायर सर्विस पट्टी को भी अटैच कर जाता है तो ये फाइन कर देते हैं, अगर आपने इंडिकेटर नहीं चलाया तो फिर भी फाइन कर देते हैं। यार बहुत मुश्किल है इसकी ड्राइव करना, बहुत मुश्किल है। फिर स्लोली ये कट किया, ये सीधी, ये दोबारा फिर सीधी करते हैं ये ऐसे। बहुत ही केयरफुल से, बहुत ही एहतियात से चलाना पड़ता है। या अगर अटैच की नहीं है आपने लाइन को तो इसने फाइन कर देना है, ये आपके मार्क का वो कम कर देना है। ये हमें बता रहा है कि 100 मीटर के आगे आपने राइट टर्न करना है, ठीक है। तो इंडिकेटर भी लगाना है, ये सिग्नल्स को भी फॉलो करना है, सभी इंस्ट्रक्शन फॉलो करता है। इफ़ इट इज़ रेड लाइट यू मस्ट स्टॉप बाय द लाइन, तुसी अगर रत्ती लाइट वेखी तो फौरन रोक देना है। आप इशारा ला दिता है, इशारा ला के तो नाल ही आप राइट हैंड ना कट कर देना है। हाँ जी, ये मोड़ आप ले लेना है। बस ख्याल आप करना है कि ये आप जी लाइन तो ना सैड तो नहीं होना है, नहीं तो फाइन ठोक देंगे। आखो ओहो, चेंजिंग द कोर्स फ्रॉम द फ्री, भाई चेंज की ना लाइन तो उन्हें दस्ती साढ़े 15 मार्क कट कर दिए गए हैं। तो इतने आप जी 20 की स्पीड तो उत्ते नहीं जाना है, ठीक है। वेखो बैक मिरर, साइड मिरर, लेफ्ट एंड राइट। हुन आपां नूं इंस्ट्रक्शन दे रहे हैं कि 300 मीटर स्ट्रेट रन करना है, यानी कि सीधा आप 300 मीटर जाना है। आपने के गड्डियां भी आ रही है ने, आप इतों ही करने, आप लैफ्ट लाइन च लै लें, लैफ्ट इंडिकेटर ला दिता जी 100 मीटर का, वो कह रहे हैं क्योंकि लैफ्ट से लवन का मकसद अपने लै भी आप इंडिकेटर भी कटना है। लो जी, अपन लैफ्ट लवन का मतलब यह है कि अपनी जी लाइन है ना, क्योंकि स्ट्रेट फॉर ओ चेंजिंग आफ्टर स्टॉपिंग चार्ज, अच्छा जी हो गया। फिर उन्होंने खत्म कर दिया अपना कार्ड तीन मार्क। वो देखो आप चार लाइना दे रहे हैं, चार लाइना ने जी। फस्ट राइट हैंड हैगी है, वो अपन राइट हैंड जा दे रही है, जो सेंटर वाली दो ने वो स्ट्रेट जा दी है, और जी लैफ्ट साइड से हैगी लैफ्ट टर्न करने वास्ते है, ठीक है जी। हुण जी आप इत्थे वेखने आ कि अपना जिहड़ा इशारा वो रैड है ग्रीन है, ये जी है रैड। आप देखने भाजी जी जो ग्रीन होना, ग्रीन होना है ना जो, ये दो सूरतों च होंदा, एक स्टेट वास्ते होंदा, एक राइट जाण वास्ते होंदा है। इत्थे जदों भी आप खड़ी करनी ना अपना गड्डी, उत्थे ब्रेक लानी है, ब्रेक ला के ना तो अपना गेयर जिहड़ा डी नूं न्यूट्रल ते लैके जाना है, एन ते लैके जाना है, ठीक है। ब्रेक नहीं छड़नी, अगर ब्रेक छड़ांगे आपां नूं फाइन हो जाएगा। लो जी इत्थे अपना ये इशारा हो गया, लेकिन आप अगर स्ट्रेट जाना है, ठीक है जी स्ट्रेट जाना है। आप लो जी जान दिता है डी ला के, तो आप जा रहे हैं हूँ। आप 300 मीटर का उन्होंने कह गया, तो देखने हाँ 300 मीटर रह गया जी। आपने आप लैफ्ट लाइन च रहना है, क्योंकि लैफ्ट इतने लैफ्ट लाइन च हो जाना है। हाँ जी, क्योंकि ये इतों आप कट करना है, और अपनी मैप जी है इंडिकेट मैप से भी आपको इतों ही दस रहा है कि 100 मीटर लैफ्ट करना। आप इशारा ला के स्ट्रेट कर देने, तो इशारा भी वेखना भी चलता पै रेड है किड़ा है। आपने वाली साइड लो येलो हो गया, हूँ आप फिर इतने रुकना पैना है, ठीक है जी।
ਇੱਥੇ ਆਪਾਂ ਰੋਕਾਂਗੇ, ਬ੍ਰੇਕ After a while, ਲਾਵਾਂਗੇ, turn ਨਾਲੇ left. ਗੇਅਰ ਨੂੰ ਥੋੜ੍ਹਾ ਅੱਗੇ ਕਰਕੇ ਇੱਥੇ ਇੱਥੇ ਨਿਊਟਰਲ ਕਰ ਦਿਆਂਗੇ। ਬ੍ਰੇਕ ਨਹੀਂ ਛੱਡਣੀ, ਬ੍ਰੇਕ ਛੱਡਾਂਗੇ ਫਾਈਨ ਠੋਕ ਦੇਣਗੇ। ਬੜੀ ਆ ਸਟ੍ਰਿਕਟ ਐਪ ਹੈਗੀ ਆ, ਬਹੁਤ ਹੀ ਜ਼ਿਆਦਾ। ਮੈਂ ਕਹਿੰਦਾ ਰੀਅਲ ਲਾਈਫ ਦੇ ਵਿੱਚ ਨਾ ਅਸੀਂ ਟੈਸਟ ਪਾਸ ਕਰ ਲੈਂਦੇ ਹਾਂ, ਲੇਕਿਨ ਇਸ ਆਪਣਾ ਜਿਹੜਾ ਹੈ ਨਾ ਇਹ ਐਪ ਤੋਂ ਮੇਰਾ ਨਹੀਂ ਖਿਆਲ ਕਿ ਆਪਾਂ ਪਾਸ ਕਰ ਪਾਵਾਂਗੇ। ਬਹੁਤ ਹੀ ਜ਼ਿਆਦਾ ਹਾਰਡ ਹੈਗੀ, ਬਹੁਤ ਜ਼ਿਆਦਾ ਹਾਰਡ ਆ। ਅਤੇ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਨਾ ਇਹ ਐਪ ਦੇ ਬਾਰੇ ਥੋੜ੍ਹਾ ਜਿਹਾ ਇੰਸਟਰਕਸ਼ਨ ਫੋਲੋ ਕਰਨੀਆਂ ਚਾਹੀਦੀਆਂ, ਜੋ ਆਪਾਂ ਨੂੰ ਆਮ ਲਾਈਫ ਦੇ ਵਿੱਚ ਹੀ ਨਹੀਂ ਪਤਾ ਹੁੰਦਾ ਹੈਗਾ, ਅਤੇ ਆਪਣੇ ਬੱਚਿਆਂ ਨੂੰ ਵੀ ਸਿਖਾਉਣੀ ਚਾਹੀਦੀ ਹੈ। ਠੀਕ ਹੈ ਜੀ। ਅੱਛਾ, ਇੱਥੇ ਫੰਕਸ਼ਨ ਬਹੁਤ ਹੈਗੇ ਨੇ। ਗੱਡੀ ਨੂੰ ਗੈਬ ਹੋ ਜਾਣਾ, ਆਹ ਦੇਖੋ ਗੱਡੀ ਗੈਬ ਵੀ ਹੋ ਗਈ। ਗੱਡੀ ਦੇ ਹੁਣ ਇਹਦੇ ਜਿਹੜੇ ਸਾਰੇ ਟਾਇਰ ਹੈ ਨਾ ਉਹ ਪ੍ਰੋਪਰ ਨਜ਼ਰ ਆਵਣਗੇ। ਲਓ ਜੀ, ਇਹ ਇਸ਼ਾਰਾ ਹੋ ਗਿਆ ਨੀਲਾ, ਸੋਰੀ ਸਬਜ਼, ਲੇਕਿਨ ਉਹ ਆਪਣਾ ਨਹੀਂ ਖੁੱਲਿਆ, ਬ੍ਰੇਕ ਆਪਣਾ ਨਹੀਂ ਖੁੱਲਿਆ। ਆਪਾਂ ਡੀ ਨੂੰ ਨਿਊਟਰਲ ਫਿਰ ਕਰ ਦਿੰਦੇ। ਇਹ ਇਸ਼ਾਰਾ ਉਦੋਂ ਖੁੱਲ੍ਹੇਗਾ ਜਦੋਂ ਆਪਾਂ ਨੂੰ ਇੰਡੀਕੇਸ਼ਨ ਦੇਵੇਗਾ ਲੈਫਟ ਸਾਈਡ ਦੇ ਉੱਤੇ ਇਸ਼ਾਰਾ ਬਣਿਆ ਹੋਏਗਾ, ਫਿਰ ਆਪਾਂ ਚਲਾਉਣੀ ਗੱਡੀ, ਫਿਰ ਆਪਾਂ ਟਰਨ ਲੈ ਸਕਦੇ ਹੈਗੇ। ਲਓ ਜੀ ਮੇਰੇ ਵੀਰੋ, ਆਪਣਾ ਚੱਲ ਗਿਆ ਇਸ਼ਾਰਾ ਲੈਫਟ ਸਾਈਡ ਦਾ, ਤੁਹਾਨੂੰ ਸ਼ਾਇਦ ਨਜ਼ਰ ਆ ਰਿਹਾ ਹੋਵੇਗਾ ਵੀਡੀਓ ਦੇ ਵਿੱਚ, ਲੈਫਟ ਨਜ਼ਰ ਆ ਰਿਹਾ, ਇੱਥੋਂ ਆਪਾਂ ਲੈਫਟ ਕਰਨਾ ਹੈਗਾ। ਠੀਕ ਹੈ ਜੀ। ਇਹ ਹਜੇ ਤੱਕ ਐਪ ਮੈਨੂੰ ਵੀ ਨਹੀਂ ਸਮਝ ਆ ਰਹੀ, ਫਾਈਨ ਕਿਸ ਚੀਜ਼ ਦਾ ਠੋਕ ਰਿਹਾ। ਮੈਂ ਬੜੀ ਇਹਤਿਆਤ ਕਰ ਰਿਹਾ, ਲੇਕਿਨ ਉਹ ਫਿਰ ਵੀ ਮੈਨੂੰ ਠੋਕ ਦਿੰਦੀ ਇਸ਼ਾਰਾ। ਆਹੋ, ਸਿਗਨਲ ਨਹੀਂ ਲਾਇਆ ਸੀ ਅਤੇ ਉਹਨੇ ਮੈਨੂੰ ਫਾਈਨ ਕਰ ਦਿੱਤਾ ਹੈਗਾ। ਵੇਖੋ, ਆਹ ਵੇਖੋ ਫਿਰ ਫੋਮ। ਇਹ ਬਈ ਬਹੁਤ ਸਟ੍ਰਿਕਟ ਗੇਮ ਹੈ ਜੀ, ਬਹੁਤ ਸਟ੍ਰਿਕਟ ਗੇਮ ਆ। ਹੁਣ ਆਪਾਂ ਇਹਨੂੰ ਆਸਤਾ ਆਸਤਾ ਅੱਗੇ ਲੈ ਕੇ ਜਾਂਦੇ ਹੈਗੇ ਹਾਂ। ਮੈਂ ਬਹੁਤ ਖੇਲੀ ਪਰ ਮੇਰੀ ਸਮਝ 'ਚ ਨਹੀਂ ਆਈ ਯਾਰ, ਇਤਨੀ ਜ਼ਿਆਦਾ ਲੈਂਥ ਔਰ ਸਟ੍ਰਿਕ ਬਹੁਤ ਹੈਵੀ ਹੈਗੀ ਹੈ। ਇਹ ਮੈਂ ਦੀ ਬਾਡੀ ਇਸ ਲਈ ਉਤਾਰ ਦਿੱਤੀ, ਮੈਨੂੰ ਅਗਲੇ ਫਰੰਟ ਜਿਹੜੇ ਦੋ ਵੀਲ ਹਨ ਉਹ ਨਜ਼ਰ ਆ ਰਹੇ ਹੈਗੇ ਨੇ। ਉਹ ਅਗਰ ਨਾ ਨਜ਼ਰ ਆਵਣ, ਗੱਡੀ ਦੀ ਬਾਡੀ ਨਜ਼ਰ ਆਵੇ ਤਾਂ ਫਿਰ ਮੁਸ਼ਕਲ ਹੋ ਜਾਂਦਾ ਹੈਗਾ। ਉਹ ਕਟਾਈ ਜਿਹੜੀ ਹੈ ਨਾ ਨਹੀਂ ਠੀਕ ਹੁੰਦੀ, ਉਹ ਜਾਂ ਯੈਲੋ ਕਰਾ ਆ ਦੇਖੋ ਜਾਂਦੇ, ਆ ਵੇਖੋ ਨਜ਼ਰ ਨਹੀਂ ਆ ਰਹੀ ਐਵੇਂ। ਅਤੇ ਉਹ ਜਿਹੜੀ ਹੈ ਨਾ, ਅਗਰ ਆਪਾਂ ਬਾਡੀ ਉਤਾਰ ਦਿੰਦੇ ਹੈਗੇ ਤਾਂ ਬਾਡੀ ਉਤਾਰਨ ਤੋਂ ਬਾਅਦ ਜਿਹੜੇ ਆਪਾਂ ਨੂੰ ਚਾਰੇ ਵੀਲ ਨੇ ਉਹ ਬੜੇ ਕਲੀਅਰਲੀ ਨਜ਼ਰ ਆਉਂਦੇ ਹੈਗੇ ਨੇ। ਠੀਕ ਹੈ ਜੀ। ਉਹ ਹੁਣ ਆਪਾਂ ਨੂੰ ਕਹਿ ਰਿਹਾ ਕਿ 100 ਮੀਟਰ ਸਟ੍ਰੇਟ ਜਾਣਾ ਹੈ ਆਪਾਂ। ਦੇਖੋ ਜੀ, ਆਪਾਂ ਨੂੰ ਇੱਥੇ ਬ੍ਰੇਕ ਲਾਉਣੀ ਪੈਣੀ ਕਿਉਂਕਿ ਰੈੱਡ ਹੋ ਗਿਆ। ਆਪਾਂ ਇੱਕ ਗਲਤੀ ਕਰ ਬੈਠੇ, ਸ਼ਾਇਦ ਤੁਸੀਂ ਇਸ ਚੀਜ਼ ਨੂੰ ਵੇਖਿਆ ਕਿ ਨਹੀਂ ਵੇਖਿਆ। ਇਹ ਜੀ ਆਪਾਂ ਜਾਣਾ ਹੈਗਾ, ਇਹ ਦੱਸ ਰਿਹਾ ਕਿ ਸਟ੍ਰੇਟ, ਆਪਾਂ ਲੈਫਟ ਲਾਈਨ 'ਚ ਆਉਣਾ ਸੀ। ਆਪਾਂ ਲੈਫਟ ਲਾਈਨ 'ਚ ਹੁੰਦੇ ਤਾਂ ਠੀਕ ਸਾਂ, ਲੇਕਿਨ ਚਲੋ ਹੁਣ ਆ ਗਏ ਹਾਂ, ਅੱਗੇ ਵੀ ਫਾਲੋ ਕਰਨੇ ਹੈਗੇ ਹਾਂ, ਇਹਨੂੰ ਕੀ ਮਤਲਬ ਹੈ ਕਿ ਚਲਾਉਣੇ ਹੈਗੇ ਹਾਂ। ਜਿਹੜੇ ਬਈ ਮੇਰੇ ਇਸ ਵੀਡੀਓ ਨੂੰ ਦੇਖ ਰਹੇ ਨੇ ਕਾਇੰਡਲੀ, ਉਹਨਾਂ ਨਾਲ ਇਹ ਇਲਤਮਸ ਹੈਗੀ ਹੈ, ਇਹ ਗੁਜ਼ਾਰਿਸ਼ ਹੈਗੀ ਹੈ ਕਿ ਉਹ ਮੇਰੀ ਵੀਡੀਓ ਨੂੰ ਲਾਈਕ ਵੀ ਕਰ ਦੇਵਨ, ਅਤੇ ਕਾਇੰਡਲੀ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਨਵੀਂ ਵੀਡੀਓ ਬਣਾ ਰਿਹਾ, ਤੁਹਾਡੀ ਸਪੋਰਟ ਚਾਹੀਦੀ ਹੈਗੀ ਹੈ। ਅਤੇ ਇਹ ਜਿਹੜੀ ਨਾ ਟ੍ਰੈਫਿਕ ਰੂਲਸ ਦੇ ਬਾਰੇ ਵੀਡੀਓ ਬੜੀ ਯਾਰ ਇਨਫੋਰਮੇਟਿਵ ਹੈਗੀ ਹੈ। ਹੈ ਇਹ ਇੱਕ ਐਪ ਹੈ, ਗੇਮ ਹੈ ਵੇ, ਲੇਕਿਨ ਯਾਰ ਗੇਮ ਦੇ ਵਿੱਚ ਨਾ ਬੜੀਆਂ ਹੀ ਜ਼ਿਆਦਾ ਐਸੀਆਂ ਚੀਜ਼ਾਂ ਨੇ ਜੋ ਕਿ ਆਪਾਂ ਨੂੰ ਨਹੀਂ ਪਤਾ ਹੈ, ਲੇਕਿਨ ਉਹ ਇਹ ਗੇਮ ਦੱਸ ਦਿੰਦੀ ਹੈ। ਮੈਂ ਇਹਨੂੰ ਮਜ਼ਾਕ ਸਮਝਦਾ ਰਿਹਾ, ਮੈਂ ਵੇਖੋ ਹੁਣ ਮੈਂ ਕੀ ਕਰ ਰਿਹਾ, ਪਿੱਛੇ ਦੇਖਿਆ, ਪਿੱਛੇ ਦੇਖ ਕੇ ਰਿਟਰਨ ਕਰ ਦਿੱਤੀ, ਰਿਟਰਨ ਨੂੰ ਸੈਕਿੰਡ ਲਾਈਨ 'ਚ ਲੈ ਕੇ ਜਾਵਾਂਗਾ ਇਸ਼ਾਰਾ ਲਗਾ ਕੇ, ਲੇਕਿਨ ਇਹ ਮੈਨੂੰ ਫਾਈਨ ਹੋ ਜਾਣਾ। ਫਾਈਨ ਕੀ ਆ ਵੇਖੋ, ਚਾਰਜਿੰਗ ਦਾ ਕਰੋਸ, ਬਿਲਕੁਲ ਉਹ ਕਹਿੰਦੇ ਤੁਸੀਂ ਸਾਡੇ ਰੂਲਸ ਦੇ ਆਪੋਜ਼ਿਟ ਜਾਓਗੇ ਤਾਂ ਤੁਹਾਨੂੰ ਫਾਈਨ ਹੋ ਜਾਵੇਗਾ। ਲਓ ਜੀ ਆਪਾਂ ਚੱਲਣੇ ਸਟ੍ਰੇਟ, ਡੀ ਲਾ ਦਿੱਤਾ। ਲਓ ਜੀ ਹੁਣ ਆਪਾਂ ਆਸਤਾ ਲਾਈਨਾਂ ਨੂੰ ਬੜੇ ਧਿਆਨ ਨਾਲ ਰੱਖਣਾ, ਬਰੀਕੀ ਨਾਲ ਵੇਖਣਾ ਹੈਗਾ,
ਕਿਉਂਕਿ ਇਹਦੇ ਵਿੱਚ ਉਹ ਇਤਨੀ ਤੇਜ਼ ਆਪਾਂ ਚਲਾਵਾਂਗੇ ਆਪਾਂ ਨੂੰ ਫਾਈਨ ਹੋ ਜਾਵੇਗਾ, ਸਲੋਅ ਕਰ ਦਿੰਦੇ ਹੈਗੇ ਹਾਂ। ਠੀਕ ਹੈ ਜੀ, ਆਪਾਂ ਇੱਥੇ ਹੁਣ ਉਹ ਆਪਾਂ ਨੂੰ ਦੱਸ ਰਹੇ ਨੇ ਨੈਕਸਟ ਕਿ ਆਪਾਂ ਲੈਫਟ ਹੋਣਾ 300 ਮੀਟਰ ਔਰ ਦੱਸ ਰਹੇ ਨੇ ਕਿ ਇੱਥੇ ਤੁਸੀਂ ਸਪੀਡ 20 ਤੋਂ ਕਮ ਰੱਖਣੀ ਹੈ। ਇਹ ਰਿਡਿਊਸਡ ਏਰੀਆ ਹੈਗਾ, ਬੱਚਿਆਂ ਦੇ ਸਕੂਲ ਹੈਗੇ, ਲੈਸ ਦੈਨ 30 ਕਿਲੋਮੀਟਰ, ਯਾਨੀ ਕਿ ਤੁਸੀਂ 30 ਕਿਲੋਮੀਟਰ ਦੀ ਸਪੀਡ ਤੋਂ ਥੱਲੇ ਰੱਖਣਾ ਹੈ, ਫਰੰਟ ਆਫ ਦਾ ਸਕੂਲ ਲੈਸ। ਇਹ ਸਕੂਲ ਦੇ ਵਾਸਤੇ ਬੜੀ ਯਾਰ ਉਹ ਚੀਨੀ ਲੋਕ ਹੈਗੇ ਨੇ, ਬਹੁਤ ਇਸ ਚੀਜ਼ ਨੂੰ ਫੋਲੋ ਕਰਦੇ ਹੈਗੇ ਨੇ। ਇਹ ਚੀਨ ਦੀ ਐਪ ਹੈਗੀ ਹੈ ਜੋ ਕਿ ਆਮ ਨਹੀਂ ਇਤਨੀ ਚਲਾਈ ਜਾ ਰਹੀ। ਹੁਣ ਆਪਾਂ ਨੂੰ ਇੱਥੇ ਸਲੋਅ ਹੋ ਕੇ 100 ਮੀਟਰ ਤੋਂ ਲੈਫਟ ਹੋਣਾ ਆਪਾਂ, ਠੀਕ ਹੈ ਜੀ। ਲੈਨ ਆਪਾਂ ਨੂੰ ਰੱਖਣੀ ਹੈ ਲੈਫਟ, ਲੈਫਟ ਲੈਨ 'ਚ ਉਹਨਾਂ ਇਸ਼ਾਰਾ ਲਾਵਾਂਗੇ, ਇਸ਼ਾਰਾ ਲਾ ਕੇ ਆਪਾਂ ਵੀ ਲੈਫਟ ਹੋ ਜਾਵਾਂਗੇ। ਲਓ ਜੀ, ਨਹੀਂ ਪਤਾ ਚੱਲਦਾ ਮੈਨੂੰ ਇਹ ਫੈਨ ਕਿਸ ਚੀਜ਼ ਦਾ ਕੱਢਦੇ ਹੋਏ ਨੇ ਜਾਂ ਕਿਉਂ ਕੱਢਦੇ ਨੇ। ਅਗਰ ਤੁਹਾਨੂੰ ਇਸ ਚੀਜ਼ ਦੀ ਸਮਝ ਹੈਗੀ ਤਾਂ ਮੈਨੂੰ ਕਾਇੰਡਲੀ ਗਾਈਡ ਕੱਢਿਆ ਜੇ, ਕਮੈਂਟ ਸੈਸ਼ਨ 'ਚ ਜਾ ਕੇ ਲਾਜ਼ਮ ਦੱਸਿਆ। ਲੇਕਿਨ ਯਾਦ ਨਾਲ ਤੁਸੀਂ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਅਤੇ ਵਾਚ ਕਰਨਾ। ਮੈਨੂੰ ਤੁਹਾਡੇ ਭਰਾਵਾਂ ਦੀ ਸਪੋਰਟ ਦੀ ਜ਼ਰੂਰਤ ਹੈਗੀ ਹੈ। ਦੇਖੋ ਜੀ, ਇੱਥੇ ਆਪਣਾ ਜਿਹੜਾ ਇਸ਼ਾਰਾ ਉਹ ਰੈੱਡ ਹੈਗਾ, ਅਤੇ ਰੈੱਡ ਦੇ ਵਿੱਚ ਆਪਾਂ ਇਹਨੂੰ ਬ੍ਰੇਕ ਲਾ ਕੇ ਨਿਊਟਰਲ ਕਰ ਦੇਣਾ ਹੈਗਾ, ਅਤੇ ਨਿਊਟਰਲ ਤੋਂ ਬ੍ਰੇਕ ਨਹੀਂ ਚੱਕਣੀ ਆਪਾਂ, ਬ੍ਰੇਕ ਚੱਕਾਂਗੇ ਫਾਈਨ ਠੋਕ ਦੇਵਾਂਗੇ। ਯਾਰ ਇਹ ਮੈਨੂੰ ਵੀ ਹਜੇ ਬੜੀਆਂ ਚੀਜ਼ਾਂ ਦਾ ਬਾਅਦ 'ਚ ਪਤਾ ਚੱਲਿਆ, ਇਸ਼ਾਰਾ ਆਪਾਂ ਨੂੰ ਮੇਰਾ ਖਿਆਲ ਲੈਫਟ ਸਾਈਡ ਦਾ ਦੱਸ ਰਿਹਾ ਹੈਗਾ। ਚਲੋ ਜੀ, ਸਲੋਅ ਨਹੀਂ ਐਸੀ ਆਪਾਂ ਨੂੰ ਫਾਈਨ ਠੁੱਕੇਗਾ, ਕਿਉਂਕਿ ਬਹੁਤ ਹੀ ਬਾਰੀਕ ਹੈਗੇ ਨੇ ਅਤੇ ਲਿਹਾਜ਼ਾ ਇਹਨਾਂ ਦੀ ਸਮਝ ਨਹੀਂ ਆਉਂਦੀ। ਚਲੋ ਜੀ, ਸਾਰਾ ਗ੍ਰੀਨ ਹੋ ਗਿਆ, ਠੀਕ ਹੈ ਜੀ। ਹੁਣ ਦੇਖੋ ਜੀ, ਇੱਥੇ ਹੀ ਫਾਈਨ ਠੋਕ ਦੇਣਗੇ, ਆਹ ਵੇਖੋ, ਕਿਉਂਕਿ ਇਸ਼ਾਰਾ ਨਹੀਂ ਲਾਇਆ ਸੀ, ਇੱਕ ਆਟੋਮੈਟਿਕ ਬੰਦ ਹੋ ਗਿਆ। ਲਓ ਜੀ, ਚੇਂਜਿੰਗ, ਫਿਰ ਦੇਖੋ ਬਸ ਨਾ, ਇਹ ਮੈਨੂੰ ਖੁਦ ਨਹੀਂ ਇੰਸਟਰਕਸ਼ਨ ਦਾ ਪਤਾ ਚੱਲ ਰਿਹਾ ਹੈਗਾ ਕਿ ਇਹਨੂੰ ਫਾਲੋ ਕਿਵੇਂ ਕਰਨਾ ਹੈਗਾ। ਲੇਕਿਨ ਚਲੋ, ਜਿਤਨਾ ਵੀ ਹੈ ਵੀ ਤੁਹਾਡੇ ਵਾਸਤੇ ਦੱਸਦੇ ਹਾਂ ਕਿ ਬਹੁਤ ਮਜ਼ੇ ਦੀ ਐਪ ਹੈਗੀ, ਬਹੁਤ ਮਜ਼ੇ ਦੀ ਗੇਮ ਹੈਗੀ ਆ। ਆਸਤਾ ਆਪਾਂ ਇਹਦੀ ਸਪੀਡ ਨੂੰ ਰਿਸੀਵਡ ਕਰਾਂਗੇ, ਜੋ ਕਿ 22-23 ਦੀ KM 'ਤੇ ਆਪਾਂ ਚੱਲ ਰਹੇ ਹੈਗੇ ਹਾਂ, ਅਤੇ ਆਪਾਂ ਸਲੋਲੀ ਬ੍ਰੇਕ ਕਰਨਾ ਹੈਗਾ। ਇਹ ਗੇਮ ਨੇ ਮੈਨੂੰ ਪਾਗਲ ਕਰ ਛੱਡਿਆ ਹੈਗਾ, ਦੇਖਦੇ ਹਾਂ। ਜੀ ਹਾਂ ਜੀ, ਬਿਲਕੁਲ, ਇੱਥੇ ਆਪਾਂ ਬ੍ਰੇਕ ਲਾਵਾਂਗੇ। ਲੇਕਿਨ ਅਗਲੀ ਇੰਸਟਰਕਸ਼ਨ ਅਗਰ ਕਹਿ ਰਹੇ ਨਾ ਪਾਰਕ ਫੋਮ ਦਾ ਰਾਈਟ, ਅੱਛਾ ਜੀ, ਇਸ਼ਾਰਾ ਲਾ ਕੇ ਉਹਨਾਂ ਨੇ ਕਿ ਆਪਾਂ ਬ੍ਰੇਕ ਐਂਡ ਚੇਂਜ ਗੇਅਰ ਟੂ ਪੀ, ਠੀਕ ਹੋ ਗਿਆ। ਸੋਰੀ ਯੂ ਆਰ ਫੇਲੀਅਰ, ਯਾਰ ਨਹੀਂ ਮੈਨੂੰ ਇਹਦੀ ਨਹੀਂ ਪਤਾ ਚੱਲ ਰਿਹਾ ਯਾਰ ਇਹ ਕੀ ਹੁੰਦਾ ਹੈਗਾ। ਅਗਰ ਕਿਸੇ ਨੂੰ ਪਤਾ ਤਾਂ ਮੈਨੂੰ ਲਾਜ਼ਮੀ ਦੱਸਿਓ, ਆਪਾਂ ਫੋਮ 'ਚ ਜਾ ਕੇ ਦੁਬਾਰਾ ਸਿਲੈਕਸ਼ਨ ਕਰਨੀ ਹੈਗੀ, ਦੁਬਾਰਾ ਕੋਰਸ ਟੈਸਟ ਪ੍ਰੋਵਾਈਡ ਕਰਨੀ ਹੈਗਾ। ਬਹੁਤ ਮਜ਼ੇ ਦੀ ਹੈ, ਉਹਨਾਂ ਕਿ ਐਕਚੁਅਲ ਡਰਾਈਵਿੰਗ ਐਂਡ ਗੇਮ ਆਰ ਵੈਰੀ ਡਿਫਰੈਂਟ, ਅਨਲਾਇਸੈਂਸ ਡਰਾਈਵਿੰਗ ਇਜ਼ ਵੈਰੀ ਡੇਂਜਰਸ। ਸਹੀ ਗੱਲ ਹੈ, ਇੱਕ ਬਗੈਰ ਲਾਇਸੈਂਸ ਤੋਂ ਤੁਸੀਂ ਨਾ ਇਹ ਜਿਹੜੀ ਗੱਡੀ ਡਰਾਈਵ ਕਰਨਾ ਬੜਾ ਔਖਾ ਹੈ। ਕੋਰਸ ਟੂ ਟੈਸਟ, ਸਭ ਤੋਂ ਪਹਿਲਾਂ ਅਸੀਂ ਸੀਟ ਬੈਲਟ ਨੂੰ ਉਹਨਾਂ ਨੂੰ ਸਾਨੂੰ ਦੱਸਦੇ ਪੈ ਗਏ ਨੇ ਸਕੀਪ ਕਰਨੇ ਆ, ਫਿਰ ਆਪਾਂ ਜੀ ਬ੍ਰੇਕ ਨੱਪ ਕੇ ਗੱਡੀ ਸਟਾਰਟ ਹੁੰਦੀ ਹੈ। ਹੋ ਹੈਂਗ ਹੋ ਗਈ ਗੱਡੀ, ਹੈਂਗ ਹੋ ਗਈ, ਚਲੋ ਦੁਬਾਰਾ ਆਪਾਂ ਕੋਸ਼ਿਸ਼ ਕਰਨੇ ਆ। ਹੁਣ ਆਪਾਂ ਜੀ ਸਿਲੈਕਟ ਕਰਨੇ ਆ ਕੋਰਸ ਦੁਬਾਰਾ, ਫਸਟ ਆਪਾਂ ਇਹਨਾਂ ਸੀਟ ਬੈਲਟ ਕਰਨਾ ਹੈ, ਠੀਕ ਹੈ ਜੀ। ਆਪਾਂ ਗੱਡੀ ਸਟਾਰਟ ਕਰਨੀ, ਬ੍ਰੇਕ ਨੱਪ ਕੇ ਸਵਿੱਚ ਲੱਗਣਾ, ਫਿਰ ਗੱਡੀ ਸਟਾਰਟ ਹੋਏਗੀ, ਠੀਕ ਹੈ ਜੀ। ਹੁਣ ਅਗਲੀ ਇੰਸਟਰਕਸ਼ਨ ਦਾ ਇੰਜਨ ਹੈ ਜੋ ਸਟਾਰਟ ਹੋਏ, ਠੀਕ ਹੋ ਗਿਆ, ਇੰਜਨ ਸਟਾਰਟ ਹੋ ਗਿਆ। ਸਕਿੱਪ ਕਰਨੇ, ਬ੍ਰੇਕ ਲਗਾ ਕੇ ਆਪਾਂ ਗੇਅਰ ਚੇਂਜ ਕਰਨਾ, ਫਿਰ ਆਪਾਂ ਉਹਨਾਂ ਦੀ ਇੰਸਟਰਕਸ਼ਨ ਫਾਲੋ ਕਰਨੀਆਂ ਨੇ, ਫਿਰ ਉਹਨੂੰ ਪਾਰਕਿੰਗ 'ਚ ਲੈ ਕੇ ਜਾਣਾ। ਆ ਲਾਈਟ ਆਪਾਂ ਡਿਮ ਜਿਹੜੀ ਇਹ ਚਲਾਉਣੀ ਹੈ,
ਫਿਰ ਇਹਨੂੰ ਉਛਨੇ ਸਯੰਗ ਬਿਨ ਦੰਗਰੋ ਏਸੀ ਛਨਨ ਚਲਾਉਣੀ, ਛਿਆ ਲਾਈਟ ਸਟ੍ਰੇਟ ਫਾਰਵਰਡ ਜਿਹੜੀ ਹੈਗੀ ਹੈ, ਫਿਰ ਆਪਾਂ ਉਛਨੇ ਨੂੰ ਸਯੰਗ ਲਾਈਟ ਦੰਗਰੋ ਡਿਮ ਛਨਨ ਕਰਨੀ ਹੈ, ਹੋ ਫਿਰ ਉਹ ਛਨ ਆਪਾਂ ਚਤੁਰੇ ਔਫ ਕਰਨਾ ਹੈ। ਕ੍ਰਿਸ਼ਨਾ ਹੈਲੋ, ਇਹ ਪ੍ਰੋਸੀਜਰ ਹੋ ਗਿਆ ਕੰਪਲੀਟ, ਠੀਕ ਹੈ ਜੀ। ਹੁਣ ਨੈਕਸਟ ਆਪਾਂ ਕੀ ਕਰਨਾ ਹੈ ਜੀ, ਉਹ ਜੋ ਇਨਸਟਰਕਸ਼ਨ ਹਯੰਗ ਚਿਸ਼ਟਮ ਦੇ ਚੁਚਨ ਮੁਤਾਬਕ ਦੰਗਿਆ ਕੇ ਟਰਨ ਛੰਕ ਔਨ ਮੀਨਾ, ਦਾ ਬਲਿੰਕ ਉਛਨੇ ਛਾਚ ਆਫਟਰ ਕਾਂਗਨ ਵਾਇਸ ਚਿਸ਼ਟਮ ਕਸੇ ਹੋ, ਯਾਨੀ ਕਿ ਇਨਸਟਰਕਸ਼ਨ ਤੋਂ ਬਾਅਦ ਪਲੀਜ਼ ਟਰਨ ਔਫ ਦਾ ਬਲਿੰਕਰ, ਠੀਕ ਹੋ ਗਿਆ ਉਛਨੇ ਸਾਰੇ ਹੀ ਹਯੰਗ ਚਿਸ਼ਟਮ ਕਸੇ ਹੋ। ਜੀ ਹਾਂ, ਵਾਈਪਰ ਵਿੱਚ ਹੋ ਜਾਂ ਦੰਗਿਆ ਕੇ ਛੰਕ ਔਨ ਮੀਨਾ, ਜ਼ਰੂਰਤ ਹੈ ਮੈਨੂੰ ਸਿਰਫ ਆ ਵੇਖੋ ਉਛਨੇ ਵਾਈਪਰ ਕਰ ਰਿਹਾ ਮਸ਼ੀਨ, ਛੰਕ ਵਾਈਪਰ ਮੀਨਾ ਮਸ਼ੀਨ ਨੂੰ ਚਲਾਓ ਤੇ ਬੰਦ ਕਰੋ, ਹੁਣ ਆਪਾਂ ਬੰਦ ਕਰ ਦਿੱਤਾ ਗਿਆ ਉਛਨੇ ਵਾਈਪਰ ਕਰ ਰਿਹਾ ਵੌਇਸ ਗਾਈਡਲਾਈਨਸ, ਕਿਉਂਕਿ ਉਹਨਾਂ ਦੀ ਆਵਾਜ਼ ਸਮਝ ਨਹੀਂ ਆ ਰਹੀ ਵੀ ਕੀ ਕਹਿ ਰਹੇ ਨੇ, ਜਿਵੇਂ ਮੁੱਠਾ ਕੀ ਬੰਚ ਹੋਈ ਦੰਗਿਆ ਕੇ ਲਹਾਜ਼ਾ ਉਛਨੇ ਆਪਾਂ ਕਹਿ ਰਹੇ ਨੇ ਕਿ ਛਿਸ਼ਟਮ ਆਪਾਂ ਬ੍ਰੇਕ ਲੱਕ ਨੂੰ ਪਹਿਲੇ ਫਿਰ ਗੇਅਰ ਚੇਂਜ ਕਰਨਾ ਹੈ ਤੇ ਫਿਰ ਆਪਾਂ ਉਹਦੀ ਜਿਹੜੀ ਹੈਂਡ ਬ੍ਰੇਕ ਨੂੰ ਆਪਾਂ ਨਾਪ ਦੇਣਾ, ਪੁਸ਼ ਕਰ ਦੇਣਾ ਹੈਗਾ, ਠੀਕ ਹੈ ਜੀ। ਹੁਣ ਗੱਡੀ ਆਪਣੇ ਇਸ਼ਾਰਾ ਲਾ ਕੇ ਚਲਾਉਣੀ ਸ਼ੁਰੂ ਕਰ ਦੇ, ਠੀਕ ਹੈ ਜੀ। ਇੱਥੇ ਆਪਾਂ ਇਸ਼ਾਰਾ ਲਾ ਕੇ ਚਲਾ ਦਿੱਤੀ, ਲੋ ਜੀ ਸਟੋਪ ਡਿਪਾਰਚਰ ਸਿਗਨਲ, ਮੈਨੂੰ ਸਮਝ ਹੀ ਨਹੀਂ ਆਉਂਦੀ ਯਾਰ ਇਹ ਕੀ ਸਮਝ, ਮੈਨੂੰ ਮੇਰੇ ਮੈਂ ਪਾਗਲ ਹੋ ਗਿਆ ਹੈਗਾ। ਚਲੋ ਫਿਰ ਇੱਥੇ ਆਪਾਂ ਹਲਕਾ ਜਿਹੇ ਨੂੰ ਰਨ ਕਰਨੇ, ਇੱਥੇ ਇੱਥੇ ਰੋਕਣੀ ਹੈ ਵੇ ਬਈ ਆਪਾਂ, ਉਹ ਵੇਖੋ ਇੰਸਟਰਕਸ਼ਨ ਦੇ ਦਿੱਤੀ ਆਪਾਂ ਫੋਲੋ ਕਰਨੇ, ਜਿੰਨੀ ਸੈਕਿੰਡ ਚੱਲਦੇ ਰਹਿ ਰੋਕ ਗਏ, ਹੁਣ ਕਹਿ ਰਹੇ ਨੇ ਦੈਨ ਸਟਾਰਟ। ਚਲੋ ਜੀ ਬਹੁਤ ਸਲੋਲੀ ਸਲੋਲੀ ਜਾਣਾ ਹੈ ਆਪਾਂ ਇੱਥੇ, ਬਹੁਤ ਹੀ ਸਲੋਲੀ ਸਲੋਲੀ ਜਾਣਾ ਹੈ ਇਹ ਗੱਡੀ ਦੀ, ਆਸਤਾ ਆਸਤਾ 10 ਦੀ ਸਪੀਡ ਤੋਂ ਥੱਲੇ ਰੱਖਾਂਗੇ, ਬ੍ਰੇਕ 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 ਆਸਤਾ, ਜਾਂ ਯੈਲੋ ਪੱਟੀ ਨੂੰ ਕ੍ਰਾਸ ਨਹੀਂ ਲਾਈਨ ਟੱਚ ਨਹੀਂ ਕੀਤੀ ਟਾਇਰ ਨੇ, 15 ਪੁਆਇੰਟ ਤੁਹਾਡੇ ਮਾਈਨਸ ਹੋ ਜਾਣੇ ਹੈਗੇ ਨੇ, ਠੀਕ ਹੈ ਜੀ। ਆਪਾਂ ਬੜੀ ਏਜ ਰੇਂਜ 'ਚ ਧਿਆਨ ਰੱਖਣਾ ਹੈਗਾ, ਆਸਤਾ ਆਸਤਾ ਜਿੰਨੀ ਸਲੋਲੀ ਹੋ ਸਕੇ ਤੁਸੀਂ ਇਹਨੂੰ ਮੂਵ ਕਰਨਾ ਹੈ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹੁਣ ਇਸ 'ਚ ਸਿੱਧਾ ਚੱਲਣਾ, ਲੇਕਿਨ ਆਪਾਂ ਇੰਡੀਕੇਟਰਾਂ ਨੂੰ ਲਾਜ਼ਮੀ ਯਾਦ ਜ਼ੇਨ 'ਚ ਰੱਖਣਾ, ਇੰਡੀਕੇਟਰਾਂ ਨੂੰ ਨਹੀਂ ਭੁੱਲਣਾ। ਇੱਥੇ ਆਪਾਂ ਇੰਡੀਕੇਟਰ ਲਾਵਾਂਗੇ ਔਰ ਨਾਲ ਹੀ ਲੈਫਟ ਸਾਈਡ 'ਤੇ ਆਪਾਂ ਟਰਨ ਕਰਾਂਗੇ ਬੜੇ ਇਹਤਿਆਤ ਤਰੀਕੇ ਦੇ ਨਾਲ। ਜੀ ਹਾਂ, ਆਪਣੇ ਬੱਚਿਆਂ ਨੂੰ ਵੀ ਦੱਸੋ ਵੀ ਇਹ ਮੈਂ ਕਹਿੰਦਾ ਕਿ ਬਹੁਤ ਹੀ ਆਲਾ ਇੱਕ ਐਪ ਹੈਗੀ ਬੱਚਿਆਂ ਦੀ ਡਰਾਈਵਿੰਗ ਵਾਸਤੇ ਅਤੇ ਉਹਨਾਂ ਦੀ ਸਕਿੱਲ ਪ੍ਰਮੋਟ ਕਰਨ ਵਾਸਤੇ, ਵੈਰੀ ਮੈਂ ਕਹਿੰਦਾ ਕਿ ਬਹੁਤ ਹੀ ਚੰਗੀ ਆ ਵਾ, ਠੀਕ ਹੈ। ਇਹ ਫਾਲੋ ਹੋਣਾ ਚਾਹੀਦਾ ਹਰ ਡਰਾਈਵਰ, ਮੈਂ ਕਹਿੰਦਾ ਕਿ ਆਪਣੇ ਇੱਥੇ ਜੀ ਆਪਣਾ ਇਸ਼ਾਰਾ ਖੁੱਲ੍ਹਿਆ ਹੋਇਆ ਆਪਾਂ ਸਿੱਧਾ ਜਾਣਾ, ਆਪਣੇ ਜਿਹੜੇ ਮੇਨ ਡਰਾਈਵਰ ਹੈਗੇ ਨੇ ਮੇਜਰ ਓਵਰ ਏਜ, ਮੇਰਾ ਖਿਆਲ ਹੈ ਕਿ ਉਹਨਾਂ ਕੋਲ ਵਪਾਰ ਨਹੀਂ ਹੋਣੀ ਜਿਹੜੀ ਇੰਸਟਰਕਸ਼ਨ ਦਿੰਦੇ ਹੈਗੇ ਨੇ, ਉਹ ਜੀ ਆਪਾਂ ਇੱਥੇ ਰਾਈਟ ਹੈਂਡ 'ਤੇ ਲਾ ਦਿੰਦੇ ਆਪਾਂ ਇਸ਼ਾਰਾ, ਅਤੇ ਇੱਥੇ ਆਪਾਂ ਪਾਰਕਿੰਗ ਕਰਨੀ ਹੈ ਵੇ। ਮੈਨੂੰ ਪਹਿਲੇ ਸਮਝ ਨਹੀਂ ਆ ਰਹੀ ਸੀ, ਮੈਂ ਬਾਰ ਬਾਰ ਖੇਲੀ ਗੇਮ ਅਤੇ ਮੈਨੂੰ ਬਾਅਦ 'ਚ ਪਤਾ ਚੱਲਿਆ ਕਿ ਇਹ ਪਾਰਕਿੰਗ ਬੈਕ ਸਾਈਡ 'ਤੇ ਸਿੱਧੀ ਲਿਜਾਣੀ, ਸਿੱਧੀ ਲਿਜਾ ਕੇ ਨਾ ਬੈਕ ਤੁਸੀਂ ਟਰਨ ਕਰਕੇ ਲਾਉਣੀ ਹੈ, ਫਿਰ ਤੁਹਾਡੀ ਪਾਰਕਿੰਗ ਮੰਨੀ ਜਾਵੇਗੀ। ਅਗਰ ਆਪਾਂ ਸਿੱਧੀ ਜਾ ਕੇ ਲਾਵਾਂਗੇ ਫਿਰ ਪਾਰਕਿੰਗ ਇਹਨੇ ਕੋ ਨਹੀਂ ਮੰਨਣਾ, ਯਾਨੀ ਕਿ ਰੂਲਸ ਬੜੇ ਬਿਹਤਰੀਨ ਨੇ, ਬੜੇ ਆਪਾਂ ਐਵੇਂ ਲੱਲੂ ਜੀ ਜਿਹੜੇ ਹੈਗੇ ਨੇ ਅਨਪੜ੍ਹ ਜਾਹਲ ਬੰਦੇ ਹੈਗੇ ਆ ਉਹ ਡਾਇਰੈਕਟ ਜਾ ਕੇ ਐਵੇਂ ਲਾ ਦਿੰਦੇ ਹੈਗੇ ਨੇ, ਲੇਕਿਨ ਯਾਰ ਇਹ ਨਿੱਕੀ ਨਿੱਕੀ ਜਿਹੜੀ ਇੰਸਟਰਕਸ਼ਨ ਹੈਗੀਆਂ ਨੇ ਬੜੀਆਂ ਅੱਛੀਆਂ ਨੇ, ਹੋਣੀਆਂ ਚਾਹੀਦੀਆਂ ਨੇ ਮੈਂ ਕਹਿੰਦਾ ਕਿ ਬੰਦੇ ਨੂੰ। ਆਪਾਂ ਇੱਥੇ ਗੱਡੀ ਦੀ ਕਟਾਈ ਕਰਕੇ ਰਿਵਰਸ ਲੈ ਕੇ ਅਤੇ ਪਾਰਕਿੰਗ ਦੇ ਵਿੱਚ ਖੜੀ ਕਰਾਂਗੇ ਹੈਗੇ, ਠੀਕ ਹੈ। ਬੜੇ ਧਿਆਨ ਦੇ ਨਾਲ ਆਪਾਂ ਨੂੰ ਦੋ ਤਿੰਨ ਚੀਜ਼ਾਂ ਜ਼ਿਹਨ 'ਚ ਰੱਖਣੀਆਂ, ਇੱਕ ਬੈਕ ਤੋਂ ਨਾ ਟੱਚ ਕਰੇ, ਅੱਗੂ ਨਾ ਟੱਚ ਕਰੇ, ਔਰ ਰਿਵਰਸ ਜਿਹੜੀ ਨਾ ਸਟ੍ਰੇਟ ਆਵੇ, ਸਟ੍ਰੇਟ ਆ ਕੇ ਖੜੀ ਹੋਵੇ। ਬਹਿਦ ਇੱਕ ਗੇਮ ਹੈਗੀ ਹੈ, ਲੇਕਿਨ ਯਾਰ ਯਕੀਨ ਮੰਨੋ ਕਿ ਇਹ ਡਰਾਈਵਿੰਗ ਸਕਿੱਲ ਬਹੁਤ ਬਿਹਤਰ ਕਰਦੀ ਹੈ ਵੇ। ਮੈਂ ਬਾਰ ਬਾਰ ਇਹੀ ਗੱਲ ਕਰਾਂਗਾ ਕਿ ਯਾਰ ਡਰਾਈਵਿੰਗ ਸਕਿੱਲ ਬਹੁਤ ਅੱਛੀ ਕਰ ਦਿੰਦੀ ਆ। ਵੇਖੋ ਨਾ ਆਪਾਂ ਅੱਗੂ ਪਿੱਛੂ ਲੈਫਟ ਰਾਈਟ ਸਾਰਾ ਵੇਖ ਕੇ ਵੀ ਲਾਈਨ ਟੱਚ ਨਾ ਹੋਵੇ ਆਪਣੀ ਜਿਹੜੀ ਹੈ ਨਾ ਯੈਲੋ ਲਾਈਨ, ਜੇ ਯੈਲੋ ਲਾਈਨ ਟਰੈਕ ਟੱਚ ਹੋਈ 15 ਪੁਆਇੰਟ ਤੁਹਾਡੇ ਮਾਈਨਸ ਹੋ ਜਾਣੇ, ਤੁਹਾਡੀ ਜਿਹੜੀ ਇਹ ਡਰਾਈਵਿੰਗ ਲਾਇਸੈਂਸ 'ਤੇ ਇਫੈਕਟਿਵ ਹੋ ਜਾਵੇਗਾ, ਅਤੇ ਜਿਹੜਾ ਤੁਹਾਨੂੰ ਇਹ ਬੜਾ ਮਤਲਬ ਕਿ ਤੁਹਾਡਾ ਇਹ ਆਪਣਾ ਕੀ ਨਾਮ ਗੇਮ ਦਾ ਲੈਵਲ ਨਹੀਂ ਪੂਰਾ ਹੋਣਾ। ਹੁਣ ਉਹਨਾਂ ਨੇ ਕਿਹਾ ਫਿਲ ਦਾ ਬ੍ਰੇਕਿੰਗ ਬ੍ਰੇਕ ਪਾਰਕਿੰਗ ਬ੍ਰੇਕ, ਅੱਛਾ ਜੀ ਉਹਨੂੰ ਆਪਾਂ ਰਿਲੀਜ਼ ਵੀ ਕਰ ਦਿੱਤਾ ਅਤੇ ਹੁਣ ਫਿਰ ਦੁਬਾਰਾ ਉਹਨੂੰ ਆਪਾਂ ਨੱਪ ਕੇ ਰਿਲੀਜ਼ ਕਰ ਦਿੱਤਾ ਹੈਗਾ। ਇੱਥੋਂ ਹੁਣ ਆਪਾਂ ਰਾਈਟ ਹੈਂਡ ਜਾਣਾ ਹੈਗਾ, ਜਿਹੜੇ ਇੰਸਟਰਕਸ਼ਨ ਆਪਾਂ ਨੂੰ ਦੇ ਰਹੇ ਨੇ ਨਾ
ਅਤੇ ਆਪਾਂ ਜਿਵੇਂ ਇਸ਼ਾਰੇ ਸਾਹਮਣੇ ਤੁਹਾਨੂੰ ਸਾਈਨ ਨਜ਼ਰ ਆ ਰਹੇ ਨੇ, ਇਵੇਂ ਵੀ ਗੱਡੀ ਲੈ ਕੇ ਜਾਂਦੇ ਹਾਂ ਅਤੇ ਸਾਡਾ ਇਹ ਤਕਰੀਬਨ ਲੈਵਲ ਪੂਰਾ ਹੋ ਜਾਵੇਗਾ। ਠੀਕ ਹੈ ਜੀ, ਇਹ ਜੇ ਦੇਖੋ ਬਿਲਕੁਲ ਸਲੋਲੀ ਸਲੋਲੀ, ਜਾਂ ਤੁਸੀਂ ਤੇਜ਼ ਕਰੋਗੇ ਆਊਟ ਆਫ ਕੰਟਰੋਲ ਗੱਡੀ ਹੋ ਜਾਏਗੀ। ਗੱਡੀ ਜਦੋਂ ਆਊਟ ਆਫ ਕੰਟਰੋਲ ਹੋਵੇਗੀ, ਰਾਈਟ ਐਂਡ ਲੈਫਟ ਤੁਹਾਡੇ ਇਹ ਜਿਹੜੀ ਹੈ ਨਾ ਸਾਹਮਣੇ ਪੱਟੀਆਂ ਦੇ ਨਾਲ ਟੱਚ ਹੋਣੇ, ਅਤੇ ਤੁਹਾਡੇ ਪੁਆਇੰਟ ਮਾਈਨਸ ਹੋ ਜਾਣੇ ਨੇ। ਇਸ ਚੀਜ਼ਾਂ ਨੂੰ ਬੜੀ ਤੁਸੀਂ ਜ਼ਿਹਨ 'ਚ ਰੱਖਣਾ ਕਿ ਤੁਸੀਂ ਇੱਕ ਦੂਸਰੀ ਜਦੋਂ ਲਾਈਨ, ਇਹ ਜਿਹੜੀ ਲਾਈਨ ਜਾ ਰਹੀ, ਆਪਾਂ ਇਹ ਲਾਈਨ ਕਰੋਸ ਵੀ ਨਹੀਂ ਕਰ ਸਕਦੇ, ਆਪਾਂ ਲੈਫਟ 'ਚ ਰਾਈਟ ਸੋਰੀ ਲੈਫਟ 'ਚ ਵੀ ਨਹੀਂ ਜਾ ਸਕਦੇ। ਇੱਥੇ ਇੰਸਟਰਕਸ਼ਨ ਦੇ ਰਹੇ ਹੈਗੇ ਨੇ ਕਿ ਰਾਈਟ ਸਾਈਡ 'ਤੇ ਆਪਾਂ ਮੁੜਨਾ ਹੈਗਾ, ਅਤੇ ਰਾਈਟ ਸਾਈਡ ਦਾ ਆਪਾਂ ਇਸ਼ਾਰਾ ਨਹੀਂ ਲਾਇਆ। ਇਹ ਚੀਜ਼ਾਂ ਜ਼ਿਹਨ 'ਚ ਰੱਖੋ ਕਿ ਇਸ਼ਾਰਾ ਲਾਜ਼ਮੀ ਲਾਉਣਾ ਹੈ। ਬਾਜ਼ ਕਤ ਮੂੰਹ ਵੀ ਭੁੱਲ ਜਾਂਦਾ, ਬਾਜ਼ ਕਤ ਮੈਨੂੰ ਪਾਗਲ ਕਰ ਦਿੰਦੀ ਹੈ। ਲਓ ਜੀ, ਬਾਜ਼ ਕਤ ਇੰਨੀ ਮੈਂ ਰੇਸ ਨੱਪਣਾ ਤਾਂ ਬ੍ਰੇਕ ਹੋ ਜਾਂਦੀ, ਲੇਕਿਨ ਯਾਰ ਇਹ ਚੀਜ਼ਾਂ ਠੀਕ ਹੈ, ਮਿਸਟੇਕ ਹੈ ਨਵੇਂ ਵਿੱਚ ਗੇਮ ਦੇ, ਲੇਕਿਨ ਇੱਕ ਗੱਲ ਹੈ ਵੀ ਇਹ ਤੁਹਾਨੂੰ ਨਾ ਬਹੁਤ ਅੱਛਾ ਇੱਕ ਸਬਕ ਦਿੰਦੀ ਹੈ ਡਰਾਈਵਿੰਗ ਲਿਖਣ। ਮੈਂ ਅੱਜ ਤੱਕ ਇਹਦੀ ਐਪ ਨਹੀਂ ਦੇਖੀ ਜੋ ਇਤਨੀ ਮਤਲਬ ਕਿ ਪਿਓਰਟੀ ਨਾਲ ਤੁਹਾਨੂੰ ਕਲੀਅਰਨੈਸ ਦਿੰਦੀ ਹੈਗੀ ਹੈ। ਰਾਈਟ ਹੈਂਡ ਹੋ ਕੇ ਬਿਲਕੁਲ ਕਲੀਅਰ ਕਲੀਅਰ, ਆਸਤਾ ਆਸਤਾ ਇੱਥੇ ਮੇਰੇ ਕੋਲ ਟੱਚ ਹੋ ਜਾਣੀ ਹੈ। ਆਹ ਵੇਖੋ ਯਾਰ, ਯੈਲੋ ਲਾਈਨ ਨੂੰ ਕ੍ਰਾਸ ਕੀਤਾ, ਪਿਛਲਾ ਟਾਇਰ ਵੀ ਲੱਗੇਗਾ, ਫਿਰ ਮੈਨੂੰ 15 ਮਾਈਨਸ ਹੋ ਜਾਵਣਗੇ, 15 ਪੁਆਇੰਟ ਮਾਈਨਸ ਹੋ ਜਾਣਗੇ। ਯਾਰ ਮੈਂ ਬੜੀ ਕੇਅਰਫੁਲੀ ਨਾਲ ਇਹ ਚਲਾ ਰਿਹਾ, ਲੇਕਿਨ ਫਿਰ ਵੀ ਇਹਦੇ ਵਿੱਚ ਇਹ ਮਸਲਾ ਆ ਰਿਹਾ। ਹੁਣ ਆਪਾਂ ਕਰਨੇ ਹਾਂ ਇਹ ਸਟ੍ਰੇਟ ਫਾਰਵਰਡ ਚੱਲਣੇ ਹੈਗੇ ਹਾਂ, ਸਟ੍ਰੇਟ ਚੱਲਣਾ ਹੈਗਾ। ਠੀਕ ਹੈ, ਇੱਥੇ ਹਾਂਜੀ, ਇੱਥੇ ਆਪਾਂ ਸਟ੍ਰੇਟ ਜਾ ਕੇ ਅਤੇ ਆਪਾਂ ਲੈਫਟ ਹੋਣਾ ਹੈ, ਅਤੇ ਇਸ਼ਾਰਿਆਂ ਨੂੰ ਜ਼ਿਹਨ 'ਚ ਰੱਖਣਾ ਹੈਗਾ, ਇਸ਼ਾਰਿਆਂ ਨੂੰ, ਲਾਈਨ ਨੂੰ, ਅਤੇ ਗੱਡੀ ਦੀ ਹਰ ਇੰਸਟਰਕਸ਼ਨ ਤੁਸੀਂ ਫੋਲੋ ਕਰਾ। ਫਿਲ ਦਾ ਬ੍ਰਿੰਗ ਪਾਰਕਿੰਗ ਬ੍ਰੇਕ, ਅੱਛਾ ਠੀਕ ਹੋ ਗਿਆ ਜੀ, ਇਸ਼ਾਰਾ ਲਾ ਦਿੱਤਾ, ਆਪਾਂ ਲੈਫਟ ਸਾਈਡ ਤੋਂ ਟਰਨ ਕਰ ਦਿੱਤਾ ਹੈਗਾ, ਟਰਨ ਕੀਤਾ ਹੈਗਾ। ਲਓ ਜੀ, ਹੁਣ ਆਪਾਂ ਸਿੱਧਾ ਜਾਣਾ ਲੈਫਟ ਸਾਈਡ 'ਤੇ, ਸਿੱਧਾ ਜਾਵਾਂਗੇ। ਆ ਜਿਹੜੀ ਲਾਈਨ ਤੁਹਾਨੂੰ ਵਾਈਟ ਕਲਰ ਦੀ ਨਜ਼ਰ ਆ ਰਹੀ, ਇਸ ਤੋਂ ਬਾਅਦ 'ਚੋਂ ਆਪਾਂ ਇਸ਼ਾਰਾ ਲਾ ਦਿੰਦੇ ਹੈਗਾ। ਠੀਕ ਹੈ ਜੀ, ਇਸ਼ਾਰਾ ਲਾ ਕੇ ਆਪਾਂ ਲੈਫਟ ਟਰਨ ਕਰ ਲੈਂਦਾ ਹੈਗਾ। ਲਓ ਜੀ, ਬਹੁਤ ਬਰੀਕੀ ਦੇ ਨਾਲ ਇੰਸਟਰਕਸ਼ਨ ਦਿੰਦੇ ਹੈਗੇ ਨੇ, ਅਤੇ ਬਹੁਤ ਹੀ ਕਮਾਲ ਦੀ ਯਾਰ, ਮੈਂ ਕਹਿੰਦਾ ਅਖੀਰ ਹੋ ਗਈ ਹੈ। ਦੋਸਤੋ ਜਿਹੜੇ ਮੈਨੂੰ ਦੇਖ ਰਹੇ ਨੇ ਕਾਈਂਡਲੀ, ਆ ਦੇਖੋ ਉਹਨਾਂ ਨੇ ਐਮਰਜੈਂਸੀ ਕਹਿ ਰਹੇ, ਡਬਲ ਇੰਡੀਕੇਟਰ, ਜਾਨੀ ਕਿ ਡਬਲ ਇੰਡੀਕੇਟਰ ਨੱਪੋ, ਬ੍ਰੇਕ ਨੱਪੋ, ਨਾਲ ਉਹਨਾਂ ਦਾ ਪੁਸ਼ ਰਿਲੀਜ਼ ਕਰ ਦਿੰਦੇ ਨੇ। ਕਦੀ ਵੀ ਤੁਹਾਨੂੰ ਇੰਸਟਰਕਸ਼ਨ ਦੇਵਣਗੇ, ਤੁਸੀਂ ਉਹਨੂੰ ਫਾਲੋ ਕਰਨਾ ਹੈ। ਯਾਰ ਇਹਦਾ ਸਟੀਅਰਿੰਗ ਪਾਸ ਕਰਤਾ ਨਾ, ਮੇਰੇ ਕੰਟਰੋਲ 'ਚ ਨਹੀਂ ਲੱਗਦਾ, ਮੈਨੂੰ ਸਮਝ ਨਹੀਂ ਲੱਗਦੀ। ਹੁਣ ਆਪਾਂ ਇੱਥੋਂ ਲੈਫਟ ਟਰਨ ਕਰਨਾ ਹੈਗਾ, ਇੰਡੀਕੇਟਰ ਲਾ ਕੇ ਇੱਥੇ। ਠੀਕ ਹੈ, ਦੋ ਤਿੰਨ ਵਾਰੀ ਤਾਂ ਮੋਬਾਈਲ ਭੰਨਾ ਬੱਚੇ, ਯਾਰ ਕੀ ਯਾਰ ਕਸਮ ਨਾਲ, ਇੰਨੀ ਸਪੀਕ ਤਾਂ ਸਾਡੀ ਓਰੀਜਨਲ ਡਰਾਈਵਿੰਗ ਸਕਿੱਲ ਨਹੀਂ ਹੈ, ਜਿਹਨੇ ਇੱਥੇ ਪੋਰ ਹੋ ਪੈ ਗਏ ਸਾਡੀ ਸਮਝ ਬਾਹਰ। ਅੱਛਾ ਜੀ, ਇਹਨਾਂ ਨੇ ਕਿਹਾ ਕਿ ਇੱਥੇ ਲਿਮਿਟ ਤੁਹਾਡੀ 20 ਦੀ ਹੋਣੀ ਚਾਹੀਦੀ, ਲੇਕਿਨ ਮੈਨੂੰ ਜ਼ਿਆਦਾਤਰ ਮੈਨੂੰ ਕੋਈ ਨਹੀਂ ਪਤਾ ਚੱਲਿਆ ਸੀ, ਮੈਂ ਸਲੋ ਸਲੋ ਜਾਂਦਾ ਅਤੇ ਮੈਨੂੰ ਫਾਈਨ ਕਰ ਦਿੰਦੇ। ਮੈਨੂੰ ਨਾ ਸਮਝ ਨਹੀਂ ਆ ਰਹੀ ਸੀ, ਮੈਂ ਘਬਰਾਤੀ ਬਹੁਤ ਜ਼ਿਆਦਾ, ਕਹਿੰਦੇ ਜੇ ਗੇਮ 'ਚ ਖੱਪਿਆ ਗਾ, ਇੰਸਟਰਕਸ਼ਨ ਲਈਆਂ ਨੇ। ਦੇਖੋ ਨਾ, ਇੱਥੇ 4-5 ਦੀ ਜਾ ਰਹੀ, ਇੱਥੇ ਆਪਾਂ ਨੂੰ 20 ਦੀ ਹੋਣੀ ਚਾਹੀਦੀ ਸੀ, ਜਾ ਕੇ ਬ੍ਰੇਕ ਲਾ ਨਹੀਂ ਸਕਦਾ 20 'ਤੇ, ਕਿਉਂਕਿ ਉਹਨਾਂ ਨੇ ਜਿਹੜਾ ਬੋਰਡ ਹੈ ਨਾ, ਉਹਨਾਂ ਨੇ 20 'ਤੇ ਲਾ ਛੱਡਿਆ ਹੈਗਾ। ਇੱਥੇ ਬ੍ਰੇਕ ਨਹੀਂ ਹੈ, ਅਸੀਂ ਜਿਹੜੀ ਮੈਂ ਬ੍ਰੇਕ ਕੀਤੀ ਹੈ, ਗਲਤੀ ਕੀਤੀ ਹੈ। ਠੀਕ ਹੈ ਜੀ, ਬਾਬਾ ਜੀ, ਆਪਾਂ ਆਵਾਂਗੇ ਨਵੇਂ ਅਗਲੇ ਐਪੀਸੋਡ ਦੇ ਨਾਲ, ਨਵੀਂ ਇਨਫੋਰਮੇਸ਼ਨ ਲੈ ਕੇ ਇਸ ਐਪ ਦੇ ਬਾਰੇ ਵਿੱਚ, ਡਰਾਈਵਿੰਗ ਸਕਿੱਲ ਦੇ ਬਾਰੇ ਵੀ। ਲਹਾਜ਼ਾ ਲਾਈਕ ਐਂਡ ਸ਼ੇਅਰ, ਪਲੀਜ਼ ਸਬਸਕ੍ਰਾਈਬ ਮਾਈ ਚੈਨਲ, ਅਤੇ ਸਪੋਰਟ ਦੀ ਲੋੜ ਹੈ। ਅੱਛਾ ਜੀ, ਖੁਦਾ ਹਾਫਿਜ਼, ਫਿਰ ਮਿਲਾਂਗੇ ਇੱਕ ਨਵੇਂ ਐਪੀਸੋਡ ਦੇ ਨਾਲ। ਬਾਹਰ ਕਰ ਦਿੰਦੇ।